Students, today we are going to start with the new topic, that is sex determination, right? There are several methods to determine sex. Means, kede kede aise factors ne, kede kede aise cheez hai, ya ki hai sa ek organism di body ch, jira determine karda hai ki wo organism male hoega, ja female hoega, hoegi. Right? So basically we have three methods. We are going to study three methods. Environmental sex determination, non-allosomic or non-chromosomal sex determination, allosomic or chromosomal sex determination. First of all, ek vari fir to aapa ek cheez mind ch leke aane, what are allosomes? Can anybody tell what are allosomes? We have two types of chromosome in our body. Saadi body de vich do tarah de chromosomes hunde ne. One jede normal chromosome hai, jede jinada sex naal koi vi lena dena nahi hai, they are called as autosomes. They are called as autosomes. And jede dusre chromosomes ne jede reh gaye, they are called as sex chromosome, jede ki determine karde ne sex. ਇੱਕ ਵਾਰੀ ਮੈਂ ਫਿਰ ਦੱਸ ਦਿੰਦੀ, ਸਾਡੀ ਬਾਡੀ 'ਚ ਟੋਟਲ 23 ਪੇਅਰਸ ਆਫ ਕ੍ਰੋਮੋਸੋਮ ਨੇ, 46 ਟੋਟਲ 23 ਪੇਅਰ ਨੇ. 23 ਪੇਅਰਸ ਦੇ ਵਿੱਚੋਂ ਆਊਟ ਆਫ ਦੈਟ 23 ਪੇਅਰਸ 22 ਪੇਅਰਸ ਆਰ ਕਾਲਡ ਐਜ਼ ਆਟੋਸੋਮਸ. ਮੀਨਸ ਜਿਹੜੇ ਸਾਡੀ ਬਾਡੀ ਦੇ ਬਾਕੀ ਸਾਰੇ ਕਰੈਕਟਰਿਸਟਿਕਸ ਡਿਟਰਮਾਈਨ ਕਰਦੇ ਨੇ ਸੈਕਸ ਨੂੰ ਛੋੜ ਕੇ. ਐਂਡ ਵਨ ਕ੍ਰੋਮੋਸੋਮ ਇਜ਼ ਕਾਲਡ ਐਜ਼ ਸੈਕਸ ਕ੍ਰੋਮੋਸੋਮ ਵਿਚ ਡਿਟਰਮਾਈਨ ਸੈਕਸ, ਵੈਦਰ ਅ ਪਰਸਨ ਇਜ਼ ਮੇਲ ਔਰ ਫੀਮੇਲ. And it, sex chromosomes are also called as allosomes. That is why main dobara repeat kar rahi hai cheez. Sex chromosomes are also called as allosomes, right? So assi jada aaj topic start karan ja rahe ho, ude vich assi tin tarike na determine, assi tin tarike na study karange ki scientists ne ki dekh ke ki soch ke sex determination kiti. Environmental sex determination sab to pehla padhange, then non allosomic or non chromosomal, and last is allosomic or chromosomal. Number 1, environmental sex determination. Pehla ki dekhya gaya, pehla nahi ya kuch organism de case de vich ki dekhya gaya ki environment kiven da hai, eh cheez determine kardi hai ki organism jada new jada organism baneya hai, larva baneya hai, ਜਾਂ ਜਿਹੜਾ ਆਰਗੇਨਿਜ਼ਮ ਹੁਣੇ ਹੁਣੇ ਬਣਿਆ, ਵੈਦਰ ਜਾਂ ਜਿਹੜਾ ਡਿਵੈਲਪ ਹੋ ਰਿਹਾ, ਵੈਦਰ ਇਟ ਵਿਲ ਬੀ ਡਿਵੈਲਪਡ ਇਨ ਟੂ ਮੇਲ ਔਰ ਫੀਮੇਲ. ਇਨਵਾਇਰਮੈਂਟ ਤੁਹਾਨੂੰ ਇਹ ਸੁਣ ਕੇ ਥੋੜ੍ਹਾ ਜਿਹਾ ਔਕਵਰਡ ਲੱਗੇਗਾ ਕਿ ਅਸੀਂ ਤਾਂ ਹੁਣ ਤੱਕ ਸਿਰਫ, ਕਿਉਂਕਿ ਜਿੰਨੀ ਕੁ ਜੈਨੇਟਿਕਸ ਅਸੀਂ ਪੜ੍ਹੀ ਹੈ ਹੁਣ ਤੱਕ, ਅਸੀਂ ਤਾਂ ਹਮੇਸ਼ਾ ਇਹੀ ਕਹਿੰਦੇ ਆ ਰਹੇ ਹਾਂ ਕਿ ਸੈਕਸ ਕ੍ਰੋਮੋਸੋਮ ਹੁੰਦੇ ਆ. ਜਿਵੇਂ ਅਸੀਂ ਹਿਊਮਨਸ ਦੀ ਗੱਲ ਕੀਤੀ ਸੀ ਤਾਂ ਅਸੀਂ ਦੇਖਿਆ ਸੀ ਐਕਸ ਐਕਸ ਫੀਮੇਲ, ਐਕਸ ਵਾਈ ਮੇਲ, ਅਸੀਂ ਹੁਣ ਤੱਕ ਇਹੀ ਕਹਿੰਦੇ ਆ ਰਹੇ ਹਾਂ. ਬਟ ਹੁਣ ਇੱਕ ਕੁਛ ਐਗਜ਼ਾਮਪਲ ਐਸੀਆਂ ਨੇ ਜਿਹਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਇਨਵਾਇਰਮੈਂਟ, ਜਿਸ ਇਨਵਾਇਰਮੈਂਟ 'ਚ ਔਰਗੈਨਿਜ਼ਮ ਪੈਦਾ ਬਣ ਰਿਹਾ, ਡਿਵੈਲਪ ਹੋ ਰਿਹਾ, ਉਹਦਾ ਲਾਰਵਾ ਡਿਵੈਲਪ ਹੋ ਰਿਹਾ ਇੰਟੂ ਐਡਲਟ, ਉਹ ਇਨਵਾਇਰਮੈਂਟ ਕਿਵੇਂ ਦਾ, ਇਟ ਵਿਲ ਆਲਸੋ ਡਿਟਰਮਾਈਨ ਸੈਕਸ. ਕੁਛ ਐਗਜ਼ਾਮਪਲ ਹੈਗੀਆਂ ਨੇ ਇਹਦੀਆਂ, ਜਿਵੇਂ ਦੇਰ ਇਜ਼ ਵਨ ਔਰਗੈਨਿਜ਼ਮ ਵਿਚ ਬਿਲੋਂਗਸ ਟੂ ਐਨੇਲਿਡਾ ਕਲਾਸ, ਫਾਈਲਮ ਐਨੇਲਿਡਾ. So you can see when larva of sea worm bonilia, oda name ki bonilia, jado o ik o wala jada larva hai jinne hune adult banna hai, agar o larva ik already grown female de kol aake grow karega to male ban jayega, aur o female di body ch enter kar jayega te utthe ode uterus ch as a parasite rahega. Agar o female de kol na, ਮਤਲਬ ਉਹਦੀ ਬਾਡੀ ਦੇ ਕੋਲ ਨਾ ਜਾ ਕੇ ਗਰੋ, ਮੇਲ ਦੀ ਬਾਡੀ ਦੇ ਕੋਲ ਗਰੋ ਹੋਇਆ, ਦੈਨ ਉਹ ਫੀਮੇਲ ਬਣੂਗੀ. ਤਾਂ ਸਾਇੰਟਿਸਟ ਨੇ ਕੀ ਦੇਖਿਆ ਕਿ ਜੇ ਬੋਨੀਲੀਆ ਦਾ ਲਾਰਵਾ ਇੱਕ ਫੀਮੇਲ ਜਿਹੜੀ ਆਲਰੇਡੀ ਫੀਮੇਲ ਬਣੀ ਹੋਈ ਹੈ ਉਹਦੇ ਕੰਟੈਕਟ ਵਿੱਚ ਆ ਕੇ ਗਰੋ ਕਰੇ, ਤਾਂ ਇਟ ਵਿਲ ਡਿਵੈਲਪ ਇਨ ਟੂ ਦਾ ਮੇਲ, ਰਾਈਟ. ਵੀ ਹੈਵ ਵਨ ਮੋਰ ਐਗਜ਼ਾਮਪਲ, ਡਿਨੋਫਾਈਲਸ ਸੀ ਵਰਮ ਹੈ, ਉਹਦੇ ਐੱਗ ਦਾ ਸਾਈਜ਼ ਡਿਟਰਮਾਈਨ ਕਰਦਾ ਹੈ ਕਿ ਜਿਹੜਾ ਔਰ ਐਡਲਟ ਡਿਵੈਲਪ ਹੋਊਗਾ ਮੇਲ ਹੋਊਗਾ ਕਿ ਫੀਮੇਲ ਹੋਊਗਾ. ਜੇ ਤਾਂ ਫੀਮੇਲ ਨੇ ਲਾਰਜਰ ਸਾਈਜ਼ ਐੱਗ ਲੇ ਕੀਤੇ ਤਾਂ ਇਟ ਵਿਲ ਡਿਵੈਲਪ ਇਨ ਟੂ ਫੀਮੇਲ, ਅਗਰ ਸਮਾਲਰ ਸਾਈਜ਼ ਐੱਗ ਲੇ ਕੀਤੇ ਇਟ ਵਿਲ ਡਿਵੈਲਪ ਇਨ ਟੂ ਮੇਲ. ਦੈਨ ਥਰਡ, ਇਨ ਸਮ ਐਨੀਮਲਸ ਲਾਈਕ ਟਰਟਲਸ, ਐਲੀਗੇਟਰ ਐਂਡ ਕਰੋਕੋਡਾਇਲਸ, ਸਾਇੰਟਿਸਟ ਨੇ ਕੀ ਦੇਖਿਆ ਕਿ ਟਰਟਲਸ, ਐਲੀਗੇਟਰ ਐਂਡ ਕਰੋਕੋਡਾਇਲਸ, ਅਗਰ ਉਹਨਾਂ ਦਾ ਐੱਗ
ਜੇ ਉਹ ਉਹਨਾਂ ਦਾ ਐਗ ਦੇ ਵਿੱਚੋਂ ਮੇਲ ਨਿਕਲੂਗੀ ਜਾਂ ਐਗ ਜਿਹੜਾ ਡਿਵੈਲਪ ਕਰੇਗਾ ਇਨਟੂ ਮੇਲ ਔਰ ਫੀਮੇਲ, ਇਟ ਵਿਲ ਡਿਪੈਂਡ ਔਨ ਦ ਟੈਂਪਰੇਚਰ। ਟਰਟਲਸ ਦੇ ਕੇਸ ਦੇ ਵਿੱਚ ਅਗਰ ਮੇਲਸ ਅਗਰ 28 ਡਿਗਰੀ ਟੈਂਪਰੇਚਰ ਤੋਂ ਘੱਟ ਤੇ ਉਹ ਵਾਲਾ ਜੇ ਐਗ ਲੇ ਕੀਤੇ ਫੀਮੇਲ ਨੇ, 28 ਡਿਗਰੀ ਟੈਂਪਰੇਚਰ ਤੋਂ ਘੱਟ ਤੇ ਮੇਲਸ ਬਣਦੇ ਆ, ਅਬਵ ਤੇ 33 ਤੋਂ ਅਬਵ ਤੇ ਫੀਮੇਲਸ ਬਣਦੀਆਂ, ਔਰ ਇਹਨਾਂ ਦੇ ਵਿੱਚ 28 ਤੋਂ ਬਿਲੋ ਮੇਲ, 33 ਤੋਂ ਅਬਵ ਫੀਮੇਲ, ਇਹਨਾਂ ਦੋਨਾਂ ਦੇ ਵਿੱਚ 50-50 ਪ੍ਰੋਬੇਬਿਲਿਟੀ ਹੁੰਦੀ ਮੇਲ ਵੀ ਬਣ ਸਕਦਾ ਤੇ ਫੀਮੇਲ ਵੀ। ਐਂਡ ਬਿਫੋਰ ਆਈ ਪ੍ਰੋਸੀਡ ਫਰਦਰ ਮੈਂ ਤੁਹਾਨੂੰ ਦੋ ਸਾਈਨਸ ਦਿਖਾਉਂਦੀ ਹਾਂ ਜਿਹੜੇ ਕਿ ਮੇਲ ਤੇ ਫੀਮੇਲ ਦੇ ਸਿੰਬਲ ਨੇ। ਤੁਸੀਂ ਕਰੋਸਿਸ ਵੀ ਬਣਾਏ ਨੇ, ਤੁਸੀਂ ਕਾਫੀ ਜਗ੍ਹਾ ਤੇ ਇੱਕ ਚੀਜ਼ ਨੋਟ ਕੀਤੀ ਹੋਏਗੀ ਕਿ ਅਗਰ ਰਾਊਂਡ ਲਗਾ ਕੇ ਇੱਦਾਂ ਐਰੋ ਅਪਰ ਐਰੋ ਡਰੋ ਹੈ ਤੇ ਦੈਟ ਇਜ਼ ਮੇਲ, ਐਂਡ ਅਗਰ ਬਿਲੋ ਐਰੋ ਹੈ ਤੇ ਫੀਮੇਲਸ, ਰਾਈਟ। ਇਹ ਇੱਕ ਜਿਹੜੇ ਸਿੰਬਲ ਨੇ ਬਹੁਤ ਪਹਿਲਾਂ ਇੱਕ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਕਿਸੇ ਨੇ ਇੱਕ ਚੀਜ਼ ਨੂੰ ਕਰ ਲਿਆ, ਸੋਚ ਲਿਆ, ਇੱਕ ਬਹੁਤ ਪੁਰਾਣੀ ਥੋਟ ਦੇ ਅਕੋਰਡਿੰਗਲੀ ਇਹ ਬਣਾਏ ਗਏ ਨੇ। ਇਹ ਸਿੰਬਲ ਹਜੇ ਵੀ ਚੱਲ ਰਹੇ ਹੈ ਤੇ ਮਤਲਬ ਅਸੀਂ ਇਹਨੂੰ ਹੁਣੇ ਵੀ ਯੂਜ਼ ਕਰਦੇ, ਪਰ ਇਹ ਬਹੁਤ ਹੀ ਅਲੱਗ ਥੋਟ ਪ੍ਰੋਸੈਸ ਦੇ ਨਾਲ ਬਣਾਏ ਗਏ ਸੀ ਜੋ ਕਿ ਹੁਣ ਨਹੀਂ ਹੁੰਦਾ। ਜਿਵੇਂ ਪਹਿਲੇ ਜ਼ਮਾਨੇ ਸੋਚਿਆ ਜਾਂਦਾ ਸੀ ਕਿ ਮੇਲਸ ਜਿਹੜੇ ਨੇ ਉਹ ਐਰੋ ਤੀਰ ਜਿਹੜਾ ਹੈ ਉਹ ਕਰਦੇ ਆ ਤੇ ਫੀਮੇਲ ਜਿਹੜੇ ਘਰਾਂ ਦੇ ਕੰਮ ਕਰਦੀਆਂ, ਬਟ ਚਲੋ ਇਹ ਤਾਂ ਇੱਕ ਬਹੁਤ ਹੀ ਪੁਰਾਣਾ ਥੋਟ ਪ੍ਰੋਸੈਸ ਨਾਲ ਬਣਾਇਆ ਗਿਆ, ਲੀਵ ਇਟ, ਬਟ ਇਹਦੇ ਸਿੰਬਲਸ ਤੁਸੀਂ ਯਾਦ ਰੱਖਣੇ ਆ। ਸੋ ਇਹ ਵਾਲਾ ਮੇਲ ਹੈ ਐਂਡ ਦਿਸ ਇਜ਼ ਫੀਮੇਲ, ਰਾਈਟ। ਇਹ ਸੀ ਬੇਟਾ ਕੁਛ ਐਗਜ਼ਾਮਪਲਸ ਆਫ ਇਨਵਾਇਰਮੈਂਟਲ ਸੈਕਸ ਡਿਟਰਮੀਨੇਸ਼ਨ, ਰਾਈਟ। ਮੀਨਸ ਇਨਵਾਇਰਮੈਂਟ ਕਿਵੇਂ ਡਿਟਰਮਾਈਨ ਕਰਦਾ ਵੈਦਰ ਦੈਟ ਆਰਗਨਿਜ਼ਮ ਇਜ਼ ਅ ਮੇਲ ਔਰ ਫੀਮੇਲ, ਠੀਕ ਹੈ ਜੀ। ਹੁਣ ਨੈਕਸਟ ਸਾਡੇ ਕੋਲ ਸੈਕਿੰਡ ਟਾਈਪ ਆਫ ਸੈਕਸ ਡਿਟਰਮੀਨੇਸ਼ਨ ਆ ਗਈ, ਉਹ ਹੈ ਸਾਡੇ ਕੋਲ ਨੋਨ ਐਲੋਸੋਮਿਕ ਔਰ ਨੋਨ ਕ੍ਰੋਮੋਸੋਮਲ ਸੈਕਸ ਡਿਟਰਮੀਨੇਸ਼ਨ। ਨੋਨ ਐਲੋਸੋਮਿਕ ਔਰ ਨੋਨ ਕ੍ਰੋਮੋਸੋਮਲ, ਠੀਕ ਹੈ, ਇਹ ਉਹ ਆਰਗੇਨਿਜ਼ਮ ਹੈ ਜਿਨ੍ਹਾਂ ਦੇ ਵਿੱਚ ਸੈਕਸ ਕ੍ਰੋਮੋਸੋਮ ਤਾਂ ਨਹੀਂ ਮਿਲਦੇ। ਬਹੁਤ ਹੀ ਪੁਰਾਣੇ ਆਰਗੇਨਿਜ਼ਮ ਨੇ, ਬਹੁਤ ਪ੍ਰਿਮਿਟਿਵ ਫੋਰਮਸ ਨੇ ਜਿਨ੍ਹਾਂ 'ਚ ਸੈਕਸ ਕ੍ਰੋਮੋਸੋਮ ਨਹੀਂ ਹੁੰਦੇ। ਸੋ ਫਿਰ ਕੌਣ ਡੈਟਰਮਾਈਨ ਕਰਦਾ ਕਿ ਵੈਦਰ ਦੈਟ ਆਰਗੇਨਿਜ਼ਮ ਵਿਲ ਬੀ ਮੇਲ ਔਰ ਫੀਮੇਲ, ਤਾਂ ਉਹਨਾਂ ਦੇ ਜਿਹੜੇ ਉਹ ਫੈਕਟਰ ਨੇ ਜਾਂ ਉਹਨਾਂ ਦੀ ਉਹ ਜੋ ਸੈਕਸ ਡਿਟਰਮਾਈਨ ਕਰਨ ਵਾਲੀ ਚੀਜ਼ ਹੈ ਦੈਟ ਇਜ਼ ਪ੍ਰੈਜੈਂਟ ਔਨ ਆਟੋਸੋਮਸ। ਆਟੋਸੋਮ ਕਿਹੜੇ ਕ੍ਰੋਮੋਸੋਮ ਹੈ? ਨੋਰਮਲ, ਜਿਹੜੇ ਸਾਡੀ ਬਾਡੀ ਦੇ ਨੋਰਮਲ ਕਰੈਕਟਰਸ ਦਿੰਦੇ ਨੇ, ਹਾਈਟ, ਆਈ ਕਲਰ, ਹੇਅਰ ਕਲਰ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਸੈਕਸ ਕ੍ਰੋਮੋਸੋਮ ਸੈਪਰੇਟ ਨਹੀਂ ਹੈ। ਜਿੱਦਾਂ ਹੁਣ ਸਾਡੀ ਬਾਡੀ 'ਚ ਤਾਂ 22 ਆਟੋਸੋਮਸ ਨੇ ਅਤੇ 1 ਸੈਕਸ ਕ੍ਰੋਮੋਸੋਮ ਹੈ ਨਾ, 1 ਪੇਅਰ ਐਂਡ 22 ਪੇਅਰ ਆਰ ਆਟੋਸੋਮਸ। ਇਹ ਇੱਕ ਅਲੱਗ ਹੀ ਕ੍ਰੋਮੋਸੋਮ ਹੈ ਸੈਕਸ ਕ੍ਰੋਮੋਸੋਮ, ਜਿਹੜਾ ਡਿਟਰਮਾਈਨ ਕਰਦਾ ਕਿ ਅਸੀਂ ਮੇਲ ਹਾਂ ਕਿ ਫੀਮੇਲ ਹਾਂ, ਜਿਹੜਾ ਨਵਾਂ ਆਫਸਪ੍ਰਿੰਗ ਬਣੇਗਾ ਉਹ ਮੇਲ ਹੋਏਗਾ ਕਿ ਫੀਮੇਲ ਹੋਏਗਾ। ਬਟ ਕਈ ਐਸੇ ਆਰਗੇਨਿਜ਼ਮ ਹੈ ਜਿਨ੍ਹਾਂ 'ਚ ਪਹਿਲਾਂ ਦੇ ਪ੍ਰਿਮੇਟਿਵ, ਦੇ ਡੋਂਟ ਹੈਵ ਸੈਕਸ ਕ੍ਰੋਮੋਸੋਮਸ, ਦੇ ਹੈਵ ਉਹਨਾਂ ਦੇ ਕੋਲ ਇਹੋ ਜਿਹੇ ਫੈਕਟਰਸ ਨੇ ਜਿਹੜੇ ਸੈਕਸ ਨੂੰ ਡਿਟਰਮਾਈਨ ਕਰਦੇ ਐਂਡ ਦੇ ਆਰ ਪ੍ਰੈਜੈਂਟ ਔਨ ਆਟੋਸੋਮਸ, ਰਾਈਟ। ਸੋ ਸਾਡੇ ਕੋਲ ਇੱਕ ਐਗਜ਼ਾਮਪਲ ਹੈ ਬੈਕਟੀਰੀਆ ਦੀ, ਅਸੀਂ +1 'ਚ ਵੀ ਪੜ੍ਹਿਆ ਸੀ ਕਿ ਬੈਕਟੀਰੀਆ ਦੇ ਕੋਲ ਇੱਕ ਫੈਕਟਰ ਹੁੰਦਾ ਫਰਟੀਲਿਟੀ ਫੈਕਟਰ ਦੈਟ ਇਜ਼ ਪ੍ਰੈਜੈਂਟ ਔਨ ਦੇਅਰ ਐਫ ਪਲਾਜ਼ਮਿਡ। ਅਗਰ ਤੁਸੀਂ ਭੁੱਲ ਚੁੱਕੇ ਹੋ ਵਟ ਇਜ਼ ਪਲਾਜ਼ਮਿਡ, ਤਾਂ ਤੁਸੀਂ ਲਿਖ ਸਕਦੇ ਹੋ ਪਲਾਜ਼ਮਿਡ ਜਿਹੜਾ ਐਕਸਟਰਾ ਕ੍ਰੋਮੋਸੋਮਲ ਡੀਐਨਏ ਹੁੰਦਾ, ਮੇਨ ਡੀਐਨਏ ਨੂੰ ਛੱਡ ਕੇ ਥੋੜ੍ਹਾ ਜਿਹਾ ਐਕਸਟਰਾ ਅਲੱਗ, ਜਿਹੜਾ ਮੇਨ ਡੀਐਨਏ ਦਾ ਪਾਰਟ ਨਹੀਂ ਅਲੱਗ ਹੈ, ਐਕਸਟਰਾ ਕ੍ਰੋਮੋਸੋਮਲ ਡੀਐਨਏ। ਸੋ ਜਿਹੜੇ ਬੈਕਟੀਰੀਆ 'ਚ ਇਹ ਫਰਟੀਲਿਟੀ ਫੈਕਟਰ ਪ੍ਰੈਜੈਂਟ ਹੁੰਦਾ ਦੇ ਆਰ ਮੇਲਸ ਔਰ ਡੋਨਰ ਸੈੱਲ, ਐਂਡ ਜਿਨ੍ਹਾਂ 'ਚ ਨਹੀਂ ਹੁੰਦਾ ਦੇ ਆਰ ਫੀਮੇਲਸ। ਕੀ ਸਮਝ ਲੱਗੀ? ਕਿ ਇਹਦੇ 'ਚ ਸੈਕਸ ਕ੍ਰੋਮੋਸੋਮ ਨਹੀਂ ਹੈਗੇ ਸੈਪਰੇਟ, ਠੀਕ ਹੈ, ਦੇ ਹੈਵ ਐਨੀ ਅਦਰ ਫੈਕਟਰ ਵਿੱਚ ਡਿਟਰਮਾਈਨਸ ਸੈਕਸ, ਰਾਈਟ। ਬਟ ਜਿਹੜੀ ਸਭ ਤੋਂ ਕਾਮਨ ਜਿਹੜੀ ਸੈਕਸ ਡਿਟਰਮੀਨੇਸ਼ਨ ਹੈ ਐਂਡ ਵਿਚ ਇਜ਼ ਫਾਊਂਡ ਇਨ ਮੋਸਟ ਆਫ ਦ ਮੈਜੋਰਿਟੀ ਆਫ ਦ ਐਨੀਮਲਸ, ਉਹ ਹੈ ਸਾਡੇ ਕੋਲ ਜਿਹੜੀ ਅਸੀਂ ਹੁਣ ਪੜ੍ਹਨ ਜਾ ਰਹੇ ਹਾਂ, ਐਲੋਸੋਮਿਕ ਔਰ ਕ੍ਰੋਮੋਸੋਮਲ ਸੈਕਸ ਡਿਟਰਮੀਨੇਸ਼ਨ, ਐਂਡ ਇਹਦੇ ਬੇਸ 'ਤੇ ਪੇਪਰ 'ਚ ਕੁਐਸਚਨ ਵੀ ਆਉਂਦਾ, ਰਾਈਟ। ਸੋ ਕ੍ਰੋਮੋਸੋਮਲ ਸੈਕਸ, ਜਿਵੇਂ ਹਿਊਮਨ ਬੀਂਗਸ ਦੇ ਵਿੱਚ ਵੀ ਕ੍ਰੋਮੋਸੋਮਲ ਸੈਕਸ ਡਿਟਰਮੀਨੇਸ਼ਨ ਹੀ ਹੁੰਦੀ ਹੈ ਸਟੂਡੈਂਟਸ, ਜਿਹੜੀ ਕਿ ਡਿਟਰਮਾਈਨ ਕਰਦੀ ਹੈ, ਜਿਹੜੇ ਸੈਕਸ ਕ੍ਰੋਮੋਸੋਮ ਡਿਟਰਮਾਈਨ ਕਰਦੇ ਨੇ ਵੈਦਰ ਇੱਕ ਔਰਗੇਨਿਜ਼ਮ ਮੇਲ ਹੋਏਗਾ ਜਾਂ ਫੀਮੇਲ ਹੋਏਗਾ। ਸੋ ਜਿਹੜੇ ਕ੍ਰੋਮੋਸੋਮ ਇੱਕ ਸਾਡੀ ਬਾਡੀ ਅੰਦਰ ਜਾਂ ਮੈਜੋਰਿਟੀ ਆਫ ਐਨੀਮਲਸ ਦੀ ਬਾਡੀ ਦੇ ਅੰਦਰ ਡਿਟਰਮਾਈਨ ਕਰਦੇ ਨੇ ਵੈਦਰ ਦਾ ਸੈਕਸ ਆਫ ਦੈਟ ਆਰਗੇਨਿਜ਼ਮ ਇਜ਼ ਮੇਲ ਔਰ ਫੀਮੇਲ, ਦੈਟ ਕ੍ਰੋਮੋਸੋਮਸ ਆਰ ਕਾਲਡ ਐਸ ਸੈਕਸ ਕ੍ਰੋਮੋਸੋਮਸ, ਐਲੋਸੋਮਸ, ਈਡੀਓ ਕ੍ਰੋਮੋਸੋਮਸ। ਦੇਰ ਆਰ 3 ਨੇਮਸ ਆਫ ਦੈਟ ਕ੍ਰੋਮੋਸੋਮ ਵਿਚ ਡਿਟਰਮਾਈਨ ਸੈਕਸ। ਸਾਡੀ ਬਾਡੀ 'ਚ 1 ਪੇਅਰ ਹੁੰਦਾ ਆਫ ਦੈਟ ਕ੍ਰੋਮੋਸੋਮ ਵਿਚ ਡਿਟਰਮਾਈਨ ਸੈਕਸ, ਰਾਈਟ। ਸੋ ਸਾਨੂੰ ਸਾਰਿਆਂ ਨੂੰ ਪਤਾ ਜਿਹੜੀਆਂ ਫੀਮੇਲਸ ਹੁੰਦੀਆਂ ਨੇ, ਜੇ ਅਸੀਂ ਹਿਊਮਨ ਬੀਂਗ ਦੀ ਗੱਲ ਕਰੀਏ, ਐਕਸ ਐਕਸ ਹੈ ਤੇ ਮੇਲ ਕੀ ਹੈ? ਐਕਸ ਵਾਈ। ਤੇ ਜਿਹੜਾ ਵਾਈ ਕ੍ਰੋਮੋਸੋਮ ਹੈ ਨਾ,
ਜਾਂ ਜਿਹੜਾ ਵੀ ਕਿਸੇ 'ਚ ਕੋਈ ਹੋਰ ਸਿੰਬਲ ਵੀ ਹੋ ਸਕਦਾ ਉਹ ਮੇਲ ਸੈਕਸ ਕ੍ਰੋਮੋਸੋਮ ਨੂੰ ਐਂਡਰੋਸੋਮ ਕਿਹਾ ਜਾਂਦਾ। ਕੀ ਕਿਹਾ ਜਾਂਦਾ ਸਟੂਡੈਂਟਸ? ਐਂਡਰੋਸੋਮ। ਐਂਡ ਹੁਣ ਮੈਂ ਤੁਹਾਨੂੰ ਕੰਡੀਸ਼ਨ ਦੱਸਣ ਜਾ ਰਹੀ ਹਾਂ, ਜੇ ਤਾਂ ਦੋਨੋ ਸੈਕਸ ਕ੍ਰੋਮੋਸੋਮ ਸੇਮ ਹੋਣਗੇ ਉਸ ਕੰਡੀਸ਼ਨ ਨੂੰ ਅਸੀਂ ਹੋਮੋਮੋਰਫਿਕ ਕਵਾਂਗੇ, ਤੇ ਜੇ ਇਹ ਦੋਨੋਂ ਅਲੱਗ ਅਲੱਗ ਹੋਣਗੇ ਜਿਵੇਂ ਹਿਊਮਨ ਮੇਲਸ ਵਿੱਚ ਐਕਸ ਵਾਈ ਕੰਡੀਸ਼ਨ ਹੁੰਦੀ ਹੈ, ਕਿਸੇ 'ਚ ਜ਼ੈਡ ਡਬਲਯੂ ਹੁੰਦੀ ਹੈ, ਦੈਟ ਕੰਡੀਸ਼ਨ ਇਜ਼ ਕਾਲਡ ਐਜ਼ ਹੈਟਰੋਮੋਰਫਿਕ। ਸੋ ਹੋਮੋਮੋਰਫਿਕ ਐਂਡ ਹੈਟਰੋਮੋਰਫਿਕ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਨੈਕਸਟ ਆ ਗਿਆ ਟਾਈਪਸ ਆਫ ਕ੍ਰੋਮੋਸੋਮਲ ਸੈਕਸ। ਹੁਣ ਅਸੀਂ ਟਾਈਪ ਕਰਨ ਜਾ ਰਹੇ ਹਾਂ ਇਹਨਾਂ ਦੀ, ਟਾਈਪਸ ਕੀ ਨੇ? ਸਭ ਤੋਂ ਪਹਿਲੀ ਅਸੀਂ ਕਰਨ ਜਾ ਰਹੇ ਐਕਸ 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 ਵਾਈ ਟਾਈਪ, ਜਿਹੜੀ ਕਿ ਸਾਡੇ 'ਚ ਵੀ ਹੁੰਦੀ ਹੈ। ਇਹਦੇ 'ਚ ਐਕਸ ਐਕਸ ਫੀਮੇਲ ਹੁੰਦੀ, ਐਕਸ ਵਾਈ ਮੇਲ ਹੁੰਦਾ। ਮੋਸਟ ਆਫ ਦ ਇਨਸੈਕਟਸ, ਅੰਡਰਲਾਈਨ ਕਰ ਲਓ, ਫਰੂਟ ਫਲਾਈ ਤੇ ਮੈਮਲਸ ਇਨਕਲੂਡਿੰਗ ਹਿਊਮਨ ਬੀਂਗਸ, ਕਿਉਂਕਿ ਪੇਪਰ 'ਚ ਕੁਐਸਚਨ ਆਉਂਦਾ, ਜਿਹੜੇ ਤੁਹਾਨੂੰ ਐਮ ਸੀ ਕਿਊਜ਼ ਆਉਂਦੇ ਉਹਦੇ 'ਚ ਵੀ ਆ ਸਕਦਾ, ਐਂਡ ਸੈਪਰੇਟਲੀ ਵੀ ਆ ਸਕਦਾ ਕਿ ਡਰੋਜ਼ੋਫਿਲਾ ਮੈਲੈਨੋਗੈਸਟਰ 'ਚ ਵਿੱਚ ਟਾਈਪ ਆਫ ਕ੍ਰੋਮੋਸੋਮਸ ਆਰ ਪ੍ਰੈਜੈਂਟ, ਸੈਕਸ ਕ੍ਰੋਮੋਸੋਮ, ਤੁਸੀਂ ਕਹਿਣਾ ਐਕਸ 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 ਵਾਈ ਟਾਈਪ, ਜਾਂ ਉਹ ਪੁੱਛ ਸਕਦਾ ਐਕਸ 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 ਵਾਈ ਟਾਈਪ ਆਫ ਕ੍ਰੋਮੋਸੋਮਸ ਆਰ ਪ੍ਰੈਜੈਂਟ ਇਨ ਵਿੱਚ ਟਾਈਪ ਆਫ ਆਰਗੈਨਿਜ਼ਮ, ਤਾਂ ਤੁਸੀਂ ਕਹੋਗੇ ਇਨਸੈਕਟਸ ਇਨਕਲੂਡਿੰਗ ਫਰੂਟ ਫਲਾਈ ਐਂਡ ਮੈਮਲਸ, ਰਾਈਟ। ਸੋ ਫੀਮੇਲਸ ਆਰ ਐਕਸ ਐਕਸ, ਮੇਲਸ ਆਰ ਐਕਸ ਵਾਈ, ਫੀਮੇਲਸ ਆਰ ਆਲਸੋ ਕਾਲਡ ਐਜ਼, ਅਸੀਂ ਇਹਨੂੰ ਹੋਮੋਮੋਰਫਿਕ ਵੀ ਕਿਹਾ ਸੀ, ਇਹਨੂੰ ਹੋਮੋਗੈਮਿਟਿਕ ਵੀ ਕਹਿੰਦੇ। ਹੋਮੋਗੈਮਿਟਿਕ ਮੀਨਸ ਹੋਮੋ ਮੀਨਸ ਸੇਮ, ਗੈਮਿਟਿਕ ਮੀਨਸ ਗੈਮੀਟਸ, ਅਗਰ ਕੋਈ ਆਰਗੈਨਿਜ਼ਮ ਇੱਕ ਤਰ੍ਹਾਂ ਦਾ ਗਮੀਟ ਬਣਾਏ। ਹੁਣ ਜਿਹੜੇ ਫੀਮੇਲ ਦੀ ਬਾਡੀ 'ਚ ਐਗ ਬਣਨਗੇ ਉਹ ਇੱਕੋ ਹੀ ਤਰ੍ਹਾਂ ਦੇ ਬਣਨਗੇ, ਕਿਉਂਕਿ ਉਹਦੇ 'ਚ ਕਿਹੜਾ ਕ੍ਰੋਮੋਸੋਮ ਹੋਏਗਾ? ਐਕਸ, ਇੱਕ ਐਕਸ ਹੋਏਗਾ ਨਾ, ਹਮੇਸ਼ਾ ਐਕਸ ਹੀ ਹੋਏਗਾ। ਅਗਰ ਮੇਲ ਦੀ ਬਾਡੀ 'ਚ ਸਪਰਮ ਬਣਨਗੇ ਤਾਂ ਜਿਹੜਾ ਸਪਰਮ ਹੈ ਉਹ 'ਚ ਐਕਸ ਵੀ ਹੋ ਸਕਦਾ ਅਤੇ ਵਾਈ ਵੀ, ਮਤਲਬ ਦੋ ਤਰ੍ਹਾਂ ਦੇ ਗਮੀਟ ਬਣਨਗੇ, ਦੈਟ ਇਜ਼ ਵਾਈ ਇਟ ਇਜ਼ ਕਾਲਡ ਐਜ਼ ਹੈਟਰੋਗੈਮੀਟਿਕ। ਸੋ ਹੁਣ ਅਸੀਂ ਅੱਗੇ ਦਾ ਕ੍ਰੋਸ ਕਰਕੇ ਦੇਖਾਂਗੇ ਕਿ ਕਿਵੇਂ ਅਗਰ ਐਕਸ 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 ਵਾਈ ਟਾਈਪ ਆਫ ਕ੍ਰੋਮੋਸੋਮਸ ਹੁੰਦੇ ਨੇ ਤਾਂ ਕਿਵੇਂ ਜਿਹੜੇ ਆ ਫਰਦਰ ਜਨਰੇਸ਼ਨ 'ਚ ਕੀ ਚਾਂਸਿਸ ਹੁੰਦੇ ਆ ਕਿ ਮੇਲ ਬਣੇਗਾ ਕਿ ਫੀਮੇਲ ਬਣੇਗਾ। ਦੇਖੋ ਜੀ, ਦਿਸ ਏ ਸਟੈਂਡਸ ਫੋਰ ਆਟੋਸੋਮਸ, ਦੋ ਅਸੀਂ ਤਾਂ ਲਿਖਦੇ ਕਿਉਂਕਿ ਪੇਅਰ 'ਚ ਹੁੰਦੇ ਆ ਨਾ, ਜਿਵੇਂ ਆਪਾਂ ਕਹਿੰਦੇ ਹਾਂ 22, ਇੱਥੇ ਮੈਂ ਇੱਦਾਂ ਵੀ ਲਿਖ ਸਕਦੀ ਹਾਂ 22 ਪਲੱਸ ਐਕਸ ਐਕਸ ਵਾਈ। ਮੈਂ 22 ਹਮੇਸ਼ਾ ਕਾਮਨਲੀ ਮੈਨਸ਼ਨ ਤਾਂ ਨਹੀਂ ਕਰਦੀ ਕਿਉਂਕਿ 22 ਪਲੱਸ ਐਕਸ ਐਕਸ ਹਿਊਮਨ ਬੀਂਗਸ ਦੀ ਕੰਡੀਸ਼ਨ ਹੈ, ਇਹ ਹਰ ਐਨੀਮਲ ਦੀ, ਫਰੂਟ ਫਲਾਈ ਦੀ ਇਹ ਕੰਡੀਸ਼ਨ ਨਹੀਂ ਹੈਗੀ, ਠੀਕ ਹੈ। ਸੋ ਇਸ ਕਰਕੇ ਅਸੀਂ ਇੱਥੇ ਏ ਲਿਖ ਦਿੰਦੇ ਹਾਂ, ਏ ਮੀਨਸ ਆਟੋਸੋਮ, ਜਿੰਨੇ ਵੀ ਆਟੋਸੋਮ ਦੇ ਪੇਅਰ ਕਿਸੇ 'ਚ ਪ੍ਰੈਜੈਂਟ ਹੋਣਗੇ, ਪੇਅਰ, ਦੈਟ ਇਜ਼ ਵਾਈ ਵੀ ਰਾਈਟ ਏ। ਏ ਪਲੱਸ ਐਕਸ ਐਕਸ ਮੀਨਸ ਫੀਮੇਲ ਹੈ, ਏ ਪਲੱਸ ਐਕਸ ਵਾਈ ਮੀਨਸ ਮੇਲ ਹੈ। ਅਸੀਂ ਦੋਨੋਂ ਪੇਰੈਂਟਸ ਲੈ ਲਏ, ਦੋਨੋਂ ਪੇਰੈਂਟਸ ਦੇ ਪਹਿਲਾਂ ਅਸੀਂ ਬਣਾਏ ਗਮੀਟ, ਫਿਰ ਅਸੀਂ ਕਰਾਇਆ ਉਹਨਾਂ ਦਾ ਕ੍ਰੋਸ। ਸੋ ਗਮੀਟ ਬਣਾਓ, ਇਹਦੇ ਕਿਹੜੇ ਗਮੀਟ ਬਣਨਗੇ? ਏ ਪਲੱਸ ਐਕਸ, ਏ ਪਲੱਸ ਐਕਸ, ਵਾਈ ਇੱਥੇ ਸਿੰਗਲ ਏ ਕਿਉਂ ਰਹਿ ਗਿਆ? ਕਿਉਂਕਿ ਗਮੀਟਸ ਦੇ ਵਿੱਚ ਹਾਫ ਦਾ ਨੰਬਰ ਆਫ ਕ੍ਰੋਮੋਸੋਮ ਹੁੰਦੇ ਆ। ਜੇ ਇੱਥੇ ਅਸੀਂ ਕਹੀਏ 22 ਪਲੱਸ ਐਕਸ ਐਕਸ ਹੋ ਗਿਆ, ਠੀਕ ਹੈ, 22 ਪੇਅਰ ਪਲੱਸ 1 ਪੇਅਰ, ਐਕਸ ਐਕਸ ਅਸੀਂ ਲਿਖਦੇ ਸੈਪਰੇਟ ਪਰ ਇੱਕ ਪੇਅਰ ਕਹਿੰਦੇ ਸੀ, 22 ਪੇਅਰ ਪਲੱਸ 1 ਪੇਅਰ 23 ਪੇਅਰ, ਟੋਟਲ ਕਿੰਨੇ ਹੋ ਗਏ? 46। ਤਾਂ ਇੱਥੇ ਕੀ ਹੋਏਗਾ? ਜੇ ਅਸੀਂ ਜਿਹੜਾ 22 44 ਸੀ, ਇੱਥੇ 22 22 ਆ ਗਏ ਗਮੀਟਸ, ਇਹ ਹੋ ਗਿਆ 22 ਪਲੱਸ ਇੱਕ ਸੈਕਸ ਕ੍ਰੋਮੋਸੋਮ ਆਇਆ 23, ਇੱਥੇ 22 ਪਲੱਸ 1 23। ਅਗਰ ਪੇਰੈਂਟਸ 46 ਸੀ ਤਾਂ ਗਮੀਟਸ 'ਚ ਕਿੰਨੇ ਰਹਿ ਗਏ? ਓਨਲੀ 23, ਹਾਫ ਦਾ ਨੰਬਰ ਆਫ ਕ੍ਰੋਮੋਸੋਮ, 22 ਆਟੋਸੋਮ 1 ਸੈਕਸ ਕ੍ਰੋਮੋਸੋਮ, ਇੱਥੇ 44 ਆਟੋਸੋਮ ਤੇ 2 ਸੈਕਸ ਕ੍ਰੋਮੋਸੋਮ, 46 ਇੱਥੇ 22 ਪਲੱਸ 1, ਇੱਧਰ ਆ ਜਾਓ, ਇੱਥੇ ਵੀ ਉਹੀ ਕੇਸ ਹੈ, 44 ਜਾਂ 22 ਪੇਅਰ ਪਲੱਸ 1 ਪੇਅਰ 23। ਤਾਂ ਇਹ ਮੇਲ ਕਿੰਨੇ ਤਰ੍ਹਾਂ ਦੇ ਗਮੀਟਸ ਬਣਾਏਗਾ? ਇੱਕ ਸਿੰਗਲ ਏ, ਮਤਲਬ ਕਿ 22 ਆਟੋਸੋਮ 1 ਸੈਕਸ ਕ੍ਰੋਮੋਸੋਮ ਐਕਸ ਐਂਡ 1 ਵਾਈ। ਓਕੇ, ਲੈਟ ਅਸ ਕ੍ਰੋਸ, ਕਿੱਦਾਂ ਕ੍ਰੋਸ ਕਰੀਦਾ? ਇਹਦਾ ਪਹਿਲਾਂ ਇਹਦੇ ਪਹਿਲੇ ਨਾਲ ਕ੍ਰੋਸ ਕਰ ਦਿਓ, ਦੇਖੋ ਮੈਂ ਫਿੰਗਰਸ ਰੱਖੀਆਂ, ਕੀ ਬਣੇਗਾ? ਏ ਪਲੱਸ ਐਕਸ ਐਕਸ, ਇਹਦਾ ਪਹਿਲੇ ਨੂੰ ਇਹਦੇ ਦੂਜੇ ਨਾਲ ਕਰ ਦਿਓ, ਏ ਪਲੱਸ ਐਕਸ ਵਾਈ। ਹੁਣ ਇਹਦੇ ਦੂਜੇ ਨੂੰ ਇਹਦੇ ਪਹਿਲੇ ਨਾਲ ਕਰ ਦਿਓ, ਏ ਪਲੱਸ ਐਕਸ ਐਕਸ, ਇਹਦੇ ਸੈਕਿੰਡ ਨੂੰ ਇਹਦੇ ਸੈਕਿੰਡ ਨਾਲ ਕਰ ਲਓ, ਏ ਪਲੱਸ ਐਕਸ ਵਾਈ। ਸੋ 50% ਪ੍ਰੋਬੇਬਿਲਿਟੀ ਹੋ ਗਈ ਮੇਲ ਚਾਈਲਡ ਬਣਨ ਦੀ, ਤੁਸੀਂ ਕਹਿ ਲਓ ਸਨ ਐਂਡ ਡਾਟਰ, ਜਾਂ ਕਹਿ ਲਓ 50% ਪ੍ਰੋਬੇਬਿਲਿਟੀ ਮੇਲ ਚਾਈਲਡ ਬਣੂਗਾ ਅਤੇ 50 ਫੀਮੇਲ ਚਾਈਲਡ, ਠੀਕ ਹੈ ਜੀ। ਦੈਟ ਵਾਜ ਐਕਸ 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 ਵਾਈ ਟਾਈਪ। ਸੋ ਨੈਕਸਟ ਵੀ ਆਰ ਗੋਇੰਗ ਟੂ ਬਿਗਿਨ ਐਕਸ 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 ਜ਼ੀਰੋ ਜਾਂ ਐਕਸ ਨੋਟ ਟਾਈਪ। ਐਕਸ ਐਕਸ ਇੱਥੇ ਫੀਮੇਲ ਹੈ, ਐਕਸ ਜ਼ੀਰੋ ਮੇਲ ਹੈ, ਜ਼ੀਰੋ ਦਾ ਇੱਥੇ ਮਤਲਬ ਹੈ ਕਿ ਇੱਕੋ ਹੀ ਸੈਕਸ ਕ੍ਰੋਮੋਸੋਮ ਹੈ, ਜ਼ੀਰੋ ਮਤਲਬ ਹੈ ਨਹੀਂ, ਦੇਅਰ ਇਜ਼ ਨੋ ਸੈਕਿੰਡ ਸੈਕਸ ਕ੍ਰੋਮੋਸੋਮ, ਓਨਲੀ 1 ਕ੍ਰੋਮੋਸੋਮ ਇਜ਼ ਦੇਅਰ, ਐਕਸ ਓਨਲੀ। ਇਹ ਵਾਲੀ ਟਾਈਪ ਆਫ ਸੈਕਸ ਡਿਟਰਮੀਨੇਸ਼ਨ ਕਿਹਦੇ ਵਿੱਚ ਹੁੰਦੀ ਹੈ ਜਾਂ ਕਿਹਦੇ 'ਚ ਇਹ ਵਾਲੀ ਟਾਈਪ ਪ੍ਰੈਜੈਂਟ ਹੈ? ਰਾਊਂਡ ਵਰਮਸ, ਠੀਕ ਹੈ, ਐਂਡ ਸਮ ਇਨਸੈਕਟਸ,
ਇਨਸੈਕਟ ਚ ਉਹ ਵੀ ਸੀ, ਕੁਛ ਇਨਸੈਕਟ ਵਿੱਚ ਇਹ ਵਾਲੀ ਟਾਈਪ ਵੀ ਹੈ ਜਿਵੇਂ ਟਰੂ ਬਗਸ, ਗਰਾਸ ਹੋਪਰਸ, ਕਾਕਰੋਚਸ। ਪੇਪਰ ਚ ਕੁਐਸਚਨ ਆਉਂਦਾ ਹੈ ਗਰਾਸ ਹੋਪਰਸ ਵਿੱਚ ਕਿਹੜੀ ਟਾਈਪ ਆਫ ਸੈਕਸ ਡਿਟਰਮੀਨੇਸ਼ਨ, ਤੁਸੀਂ ਲਿਖਣਾ ਐਕਸ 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 ਜ਼ੀਰੋ ਟਾਈਪ। ਸੋ ਐਕਸ ਐਕਸ ਫੀਮੇਲਸ, ਐਕਸ ਜ਼ੀਰੋ ਮੇਲਸ। ਫੀਮੇਲ ਹਮੇਸ਼ਾ ਇੱਕੋ ਤਰ੍ਹਾਂ ਦੇ ਗਮੀਟ ਪੈਦਾ ਕਰੇਗੀ, ਕਿਹੜੇ, ਜਿਨ੍ਹਾਂ 'ਚ ਕੀ ਹੋਏਗਾ ਹਮੇਸ਼ਾ ਐਕਸ ਮੇ, ਇਸ ਕਰਕੇ ਹੋਮੋਗੇਮੈਟਿਕ। ਮੇਲ ਦੋ ਤਰ੍ਹਾਂ ਦੇ ਗਮੀਟ ਪੈਦਾ ਕਰੇਗਾ, ਦੋ ਤਰ੍ਹਾਂ ਦੇ ਸਪਰਮ ਪੈਦਾ ਕਰੇਗਾ। ਵਨ ਵਿਚ ਕੰਟੇਨਸ ਆਟੋਸੋਮ ਤਾਂ ਹੋਣਾ ਹੀ ਹੈ, ਸੈਕਸ ਕ੍ਰੋਮੋਸੋਮ ਕਿਹੜਾ ਹੋਏਗਾ ਐਕਸ, ਇੱਕ ਜਿਹਦੇ ਵਿੱਚ ਕੋਈ ਵੀ ਸੈਕਸ ਕ੍ਰੋਮੋਸੋਮ ਨਹੀਂ ਹੋਏਗਾ। ਦੋ ਤਰ੍ਹਾਂ ਦੇ ਗਮੀਟ ਮੇਲ ਪੈਦਾ ਕਰੇਗਾ। ਦੇਖੋ ਇਹ ਜ਼ੀਰੋ ਦਾ ਮਤਲਬ ਹੈ ਦੇਰ ਇਜ਼ ਨੋ ਸੈਕਿੰਡ ਸੈਕਸ ਕ੍ਰੋਮੋਸੋਮ। ਓਕੇ, ਲੈਟ ਅਸ ਮੇਕ ਦਾ ਕ੍ਰੋਸ, ਲੈਟ ਅਸ ਸਟੱਡੀ ਦਾ ਕ੍ਰੋਸ। ਏ ਏ ਮੀਨਸ ਆਟੋਸੋਮ, ਐਕਸ ਜ਼ੀਰੋ, ਐਕਸ ਨਾਟ ਮੀਨਸ ਮੇਲ। ਏ ਏ ਆਟੋਸੋਮਸ, ਐਕਸ ਐਕਸ ਮੀਨਸ ਫੀਮੇਲ। ਦੋ ਪੇਰੈਂਟਸ ਲੈ ਲਏ, ਕ੍ਰੋਸ ਕਰਾਇਆ, ਇਹਦੇ ਕਿ ਦੋ ਤਰ੍ਹਾਂ ਦੇ ਗਮੀਟ ਬਣਨਗੇ। ਏ ਮਤਲਬ ਹਾਫ ਦਾ ਨੰਬਰ ਆਫ ਆਟੋਸੋਮਸ ਪਲੱਸ ਇੱਕ ਸੈਕਸ ਕ੍ਰੋਮੋਸੋਮ ਐਕਸ, ਇੱਕ 'ਚ ਕੋਈ ਵੀ ਸੈਕਸ ਕ੍ਰੋਮੋਸੋਮ ਨਹੀਂ ਆਏਗਾ। ਫੀਮੇਲ ਦੇ ਕੇਸ 'ਚ ਦੋਨਾਂ ਗੈਮੀਟਸ ਦੇ ਵਿੱਚ ਐਕਸ ਐਕਸ ਆਜੂਗਾ। ਲੈਟ ਅਸ ਕ੍ਰੋਸ ਦ ਟੂ ਪੇਰੈਂਟਸ। ਸੋ ਏ ਪਲੱਸ ਇਹਦਾ ਪਹਿਲਾ, ਇਹਦਾ ਪਹਿਲਾ, ਏ ਏ ਪਲੱਸ ਐਕਸ ਐਕਸ, ਇਹਦਾ ਪਹਿਲਾ ਇਹਦਾ ਦੂਜਾ, ਏ ਏ ਪਲੱਸ ਐਕਸ ਐਕਸ, ਇਹਦਾ ਦੂਜਾ ਇਹਦਾ ਪਹਿਲਾ, ਏ ਏ ਪਲੱਸ ਐਕਸ ਜ਼ੀਰੋ, ਇਹਦਾ ਦੂਜਾ ਇਹਦਾ ਦੂਜਾ, ਏ ਏ ਪਲੱਸ ਐਕਸ ਜ਼ੀਰੋ। ਸੋ 50% ਪ੍ਰੋਬੇਬਿਲਿਟੀ ਮੇਲ ਚਾਈਲਡ ਬਣਨ ਦੀ ਹੈ, 50% ਪ੍ਰੋਬੇਬਿਲਿਟੀ ਫੀਮੇਲ ਚਾਈਲਡ ਬਣਨ ਦੀ ਹੈ। ਰਾਈਟ, ਸੋ ਇਹ ਦੋ ਤਰ੍ਹਾਂ ਦੀ ਅਸੀਂ ਸੈਕਸ ਡਿਟਰਮੀਨੇਸ਼ਨ ਕਰ ਲਈ। ਲੈਟ ਅਸ ਡਿਸਕਸ ਥਰਡ ਵਨ। ਥਰਡ ਵਨ ਇਜ਼ ਜ਼ੈਡ ਡਬਲਿਊ, ਥਰਡ ਵਨ ਇਜ਼ ਜ਼ੈਡ ਡਬਲਿਊ ਜ਼ੈਡ ਜ਼ੈਡ ਟਾਈਪ। ਕਿਹੜੀ ਆ ਗਈ ਸਟੂਡੈਂਟਸ? ਜ਼ੈਡ ਡਬਲਿਊ ਜ਼ੈਡ ਜ਼ੈਡ ਟਾਈਪ। ਸੋ ਜ਼ੈਡ ਡਬਲਿਊ ਜ਼ੈਡ ਜ਼ੈਡ ਟਾਈਪ ਇਜ਼ ਪ੍ਰੈਜੈਂਟ ਇਨ ਬਰਡਸ ਐਂਡ ਸਮ ਰੈਪਟਾਈਲਸ। ਕਿਹਨਾਂ 'ਚ ਪ੍ਰੈਜੈਂਟ ਹੈ? ਬਰਡਸ ਐਂਡ ਸਮ ਰੈਪਟਾਈਲਸ, ਠੀਕ ਹੈ ਜੀ। ਸੋ ਜ਼ੈਡ ਡਬਲਿਊ ਫੀਮੇਲਸ ਹੈਟਰੋਮੋਰਫਿਕ, ਇੱਥੇ ਉਲਟਾ ਹੈ। ਹੁਣ ਜਿਹੜੀਆਂ ਦੋ ਇਗਜ਼ੈਂਪਲ ਅਸੀਂ ਲਵਾਂਗੇ ਉੱਥੇ ਫੀਮੇਲਸ ਹੈਟਰੋਮੋਰਫਿਕ ਹੋਣਗੀਆਂ, ਬਿਲਕੁਲ ਹਿਊਮਨ ਬੀਂਗਸ ਤੋਂ ਉਲਟਾ, ਅਤੇ ਮੇਲਸ ਹੋਮੋਮੋਰਫਿਕ ਹੋਣਗੇ। ਦੋ ਅਸੀਂ ਇਗਜ਼ੈਂਪਲ ਲੈ ਲਈਆਂ, ਹੈਟਰੋ ਫੀਮੇਲ ਜਿਹੜੀ ਸੀ ਹੋਮੋ ਸੀ, ਹਿਮ ਹੋਮੋਮੋਰਫਿਕ ਜਾਂ ਹੋਮੋਗੇਮੈਟਿਕ। ਤਾਂ ਜਿਹੜੇ ਦੂਸਰਾ ਕੇਸ ਹੈ ਉਲਟਾ ਵਾਲਾ, ਉਹ ਅਸੀਂ ਹੁਣ ਦੋ ਟਾਈਪਸ ਪੜਨ ਜਾ ਰਹੇ ਹਾਂ। ਇੱਥੇ ਜ਼ੈਡ ਡਬਲਿਊ ਫੀਮੇਲਸ ਇਹ ਦੋ ਤਰ੍ਹਾਂ ਦੇ ਗਮੀਟ ਪੈਦਾ ਕਰ ਰਹੀ ਹੈ। ਫੀਮੇਲਸ ਨੂੰ ਅਸੀਂ ਹੈਟਰੋਮੋਰਫਿਕ ਕਹਿੰਦੇ ਹਾਂ, ਜਿਹੜੇ ਦੋ ਤਰ੍ਹਾਂ ਦੇ ਗਮੀਟ ਪੈਦਾ ਕਰੇ ਉਹ ਹੈਟਰੋਗੇਮੈਟਿਕ, ਹੈਟਰੋਮੋਰਫਿਕ ਅਤੇ ਹੈਟਰੋਗੇਮੈਟਿਕ, ਠੀਕ ਹੈ ਜੀ। ਜ਼ੈਡ ਜ਼ੈਡ ਇਜ਼ ਮੇਲ ਹੋਮੋਮੋਰਫਿਕ ਜਾਂ ਹੋਮੋਗੇਮੈਟਿਕ। ਲੈਟ ਅਸ ਕੰਸਨਟ੍ਰੇਟ ਔਨ ਕ੍ਰੋਸ, ਏ ਏ ਪਲੱਸ ਜ਼ੈਡ ਜ਼ੈਡ ਮੇਲ, ਏ ਏ ਪਲੱਸ ਜ਼ੈਡ ਡਬਲਿਊ ਫੀਮੇਲ, ਗੈਮੀਟਸ ਬਣਾਓ। ਬਾਕੀ ਸਾਰਾ ਕ੍ਰੋਸ ਸੇਮ ਹੈ, ਏ ਪਲੱਸ ਜ਼ੈਡ, ਏ ਪਲੱਸ ਜ਼ੈਡ, ਏ ਪਲੱਸ ਜ਼ੈਡ, ਏ ਪਲੱਸ ਜ਼ੈਡ ਡਬਲਿਊ ਕ੍ਰੋਸ ਬਣਾਉਂਗੇ। 50% ਪ੍ਰੋਬੇਬਿਲਿਟੀ ਮੇਲ, 50 ਫੀਮੇਲ। ਲਾਸਟ ਟਾਈਪ ਇਜ਼ ਜ਼ੈਡ ਜ਼ੀਰੋ ਜ਼ੈਡ ਜ਼ੈਡ ਟਾਈਪ, ਜ਼ੈਡ ਜ਼ੀਰੋ ਫੀਮੇਲ, ਜ਼ੈਡ ਜ਼ੈਡ ਮੇਲ। ਦਿਸ ਅਕਰਸ ਇਨ ਬਟਰਫਲਾਈਜ਼ ਐਂਡ ਮੋਥਸ, ਠੀਕ ਹੈ। ਜ਼ੈਡ ਜ਼ੀਰੋ ਫੀਮੇਲ ਐਂਡ ਜ਼ੈਡ ਜ਼ੈਡ ਇਜ਼ ਮੇਲ। ਤੋ ਜਿਹੜੀ ਫੀਮੇਲ ਹੈ ਉਹ ਇੱਕ ਦੋ ਤਰ੍ਹਾਂ ਦੇ ਗਮੀਟ ਪੈਦਾ ਕਰੇਗੀ ਸਟੂਡੈਂਟਸ, ਦੋ ਤਰ੍ਹਾਂ ਦੇ ਐਗ ਪੈਦਾ ਕਰੂਗੀ। ਵਨ ਵਿਚ ਕੰਟੇਨਸ 20 ਜਾਂ ਜਿੰਨੇ ਵੀ ਆਟੋਸੋਮਸ ਹੋਣਗੇ, 22 ਨਹੀਂ ਮੈਂ ਇੱਥੇ ਬੋਲ ਸਕਦੀ, ਸੋਰੀ, ਕਿਉਂਕਿ ਇਟਸ ਨੋਟ ਆਲਵੇਸ ਨੈਸੇਸਰੀ ਕਿ ਹਰ ਔਰਗੈਨਿਜ਼ਮ 'ਚ ਸੇਮ ਤਰ੍ਹਾਂ ਦੇ ਕ੍ਰੋਮੋਸੋਮ ਹੁੰਦੇ ਆ, ਸਭ 'ਚ ਅਲੱਗ ਅਲੱਗ ਹੁੰਦੇ। ਆਟੋਸੋਮਸ ਪਲੱਸ ਇੱਕ ਜ਼ੈਡ, ਅਤੇ ਆਟੋਸੋਮ ਪਲੱਸ ਇੱਕ ਕੋਈ ਵੀ ਸੈਕਸ ਕ੍ਰੋਮੋਸੋਮ ਨਹੀਂ ਆਏਗਾ। ਸੋ ਫੀਮੇਲ ਦੋ ਤਰ੍ਹਾਂ ਦੇ ਐਗ ਪੈਦਾ ਕਰੇਗੀ, ਹੈਟਰੋਗੇਮੈਟਿਕ, ਮੇਲ ਆਟੋਸੋਮ ਪਲੱਸ ਜ਼ੈਡ, ਆਟੋਸੋਮ ਪਲੱਸ ਜ਼ੈਡ, ਹੋਮੋਗੇਮੈਟਿਕ। ਕ੍ਰੋਸ ਸੇਮ ਤਰੀਕੇ ਨਾਲ ਬਣੇਗਾ, ਰਿਜ਼ਲਟ ਵੀ ਸੇਮ, 50% ਪ੍ਰੋਬੇਬਿਲਿਟੀ ਮੇਲ, 50% ਫੀਮੇਲ, ਠੀਕ ਹੈ ਜੀ। ਸੋ ਅਸੀਂ ਫੋਰ ਟਾਈਪਸ ਆਫ ਸੈਕਸ ਕ੍ਰੋਮੋਸੋਮਲ ਸੈਕਸ ਡਿਟਰਮੀਨੇਸ਼ਨ ਪੜ੍ਹ ਲਈ। ਹੁਣ ਲਾਸਟ ਆ ਗਈ ਸਾਡੇ ਕੋਲ ਫਿਫਥ ਟਾਈਪ, ਲਾਸਟ ਹੈ ਕ੍ਰੋਮੋਸੋਮਲ ਸੈਕਸ ਡਿਟਰਮੀਨੇਸ਼ਨ ਦੀ, ਕਿ ਕ੍ਰੋਮੋਸੋਮਸ ਕਿਵੇਂ ਸੈਕਸ ਡਿਟਰਮਿਨ ਕਰਦੇ ਨੇ। ਸੋ ਦਿਸ ਇਜ਼ ਕਾਲਡ ਐਜ ਹੈਪਲੋਇਡ ਡਿਪਲੋਇਡ ਮਕੈਨਿਜ਼ਮ ਆਫ ਸੈਕਸ ਡਿਟਰਮੀਨੇਸ਼ਨ ਔਰ ਹੈਪਲੋ ਡਿਪਲੋਇਡੀ। ਪੜ੍ਹਦੇ ਹਾਂ ਹੈਪਲੋ ਡਿਪਲੋਇਡੀ ਕੀ ਹੈ, ਹੈਪਲੋਇਡ ਡਿਪਲੋਇਡ ਮਕੈਨਿਜ਼ਮ ਕੀ ਹੈ। ਸੋ ਸਭ ਤੋਂ ਪਹਿਲਾਂ ਦੇਖੋ, ਦਿਸ ਟਾਈਪ ਆਫ ਸੈਕਸ ਡਿਟਰਮੀਨੇਸ਼ਨ ਅਕਰਸ ਇਨ ਹਨੀ ਬੀਜ਼। ਕਿਹਦੇ ਵਿੱਚ ਹੁੰਦੀ ਹੈ ਵਾਲੀ ਬੇਟਾ? ਹਨੀ ਬੀਜ਼, ਮਧੂਮੱਖੀਆਂ ਹੁੰਦੀਆਂ ਨਾ, ਹਨੀ ਬੀਜ਼ ਉਹਨਾਂ 'ਚ ਹੁੰਦੀ ਹੈ। ਇਹ ਉਹ ਟਾਈਪ ਆਫ ਸੈਕਸ ਡਿਟਰਮੀਨੇਸ਼ਨ ਹੈ ਬੇਟਾ, ਇਹ 'ਚ ਧਿਆਨ ਨਾਲ ਸਾਰਿਆਂ ਨੇ, ਵਾਈ ਦਿਸ ਇਜ਼ ਕਾਲਡ ਐਜ਼ ਹੈਪਲੋਇਡ ਡਿਪਲੋਇਡ ਮਕੈਨਿਜ਼ਮ। ਬਿਕੋਜ਼ ਇਨ ਕੇਸ ਆਫ ਹਨੀ ਬੀਜ਼, ਮੇਲਸ ਆਰ ਹੈਪਲੋਇਡ ਐਂਡ ਫੀਮੇਲਸ ਆਰ ਡਿਪਲੋਇਡ। ਹੈਪਲੋਇਡ ਮੀਨਸ ਦੇ ਹੈਵ ਸਿੰਗਲ ਸੈੱਟ ਆਫ ਕ੍ਰੋਮੋਸੋਮ। ਜਿਵੇਂ ਹੁਣ ਹਿਊਮਨ ਬੀਂਗ ਦੀ ਗੱਲ ਕਰਾਂ ਤਾਂ ਜੇ ਟੋਟਲ 23 ਦਾ ਪੇਅਰ ਹੈ ਨਾ, 46 ਨੇ, ਹੈਪਲੋਇਡ ਮੀਨਸ ਓਨਲੀ 23,
ਐਂਡ ਫੀਮੇਲ ਡਿਪਲੋਇਡ ਮੀਨ 23-23 ਦੇ ਦੋ ਸੈੱਟ ਨੇ. ਸੋ ਇਸ ਜਦ ਕਿ ਅਸੀਂ ਹਿਊਮਨ ਬੀਇੰਗਸ ਦੀ ਗੱਲ ਕਰੀਏ, ਸਾਡੇ ਕੇਸ 'ਚ ਮੇਲ ਐਂਡ ਫੀਮੇਲ ਵੀ ਬੋਥ ਆਰ ਡਿਪਲੋਇਡ, ਮਤਲਬ ਸਾਡੇ ਹਰ ਸੈੱਲ 'ਚ ਟੂ ਸੈੱਟ ਆਫ ਕ੍ਰੋਮੋਸੋਮ ਹੁੰਦੇ ਆ, ਪਰ ਹਨੀ ਬੀਜ ਦੇ ਕੇਸ ਦੇ ਵਿੱਚ ਮੇਲਸ ਆਰ ਹੈਪਲੋਇਡ ਐਂਡ ਫੀਮੇਲਸ ਆਰ ਡਿਪਲੋਇਡ. ਨੈਕਸਟ, ਹੈਪਲੋ ਡਿਪਲੋਇਡ ਹੀ ਕੁਝ ਅਦਰ ਇਨਸੈਕਟਸ ਵਿੱਚ ਵੀ ਮਿਲਦੀ ਹੈ, ਬੀਜ, ਐਂਟਸ ਤੇ ਵਾਸਪਸ ਆਰ ਦੈਟ ਯੈਲੋ ਕਲਰ ਵਾਸਪ ਜਿਹੜੇ ਭੂੰਡ ਹੁੰਦੇ ਨਾ, ਉਹ ਵਾਲੀ ਕੈਟੇਗਰੀ, ਰਾਈਟ. ਸੋ ਮੇਲ ਇਨਸੈਕਟਸ ਆਰ ਹੈਪਲੋਇਡ. ਵਾਈ ਮੇਲ ਇਨਸੈਕਟਸ ਆਰ ਹੈਪਲੋਇਡ, ਤੁਹਾਡੇ ਮਾਇੰਡ 'ਚ ਕੁਐਸਚਨ ਆ ਰਿਹਾ ਹੈਗਾ ਕਿ ਮੇਲਸ ਜਿਹੜੇ ਜਦੋਂ ਬਣਦੇ ਹੈਪਲੋਇਡ ਕੀ ਹੁੰਦੇ ਨੇ? ਬਿਕੋਜ਼ ਮੇਲਸ ਡੈਵਲਪ ਪਾਰਥੀਨੋਜੈਨੇਟਿਕਲੀ. ਅਸੀਂ ਫਸਟ ਯੂਨਿਟ ਦੇ ਵਿੱਚ ਪਾਰਥੀਨੋਜੈਨੇਸਿਸ ਦੀ ਡੈਫੀਨੇਸ਼ਨ ਪੜ੍ਹੀ ਸੀ. ਜਿਹੜੇ ਔਰਗੈਨਿਜ਼ਮ ਅਨਫਰਟੀਲਾਈਜ਼ਡ ਐੱਗ ਤੋਂ ਬਣਦੇ ਆ, ਜਿਹੜੇ ਐੱਗ ਨੂੰ ਫਰਟੀਲਾਈਜੇਸ਼ਨ ਨਹੀਂ ਮਿਲੀ ਹੁੰਦੀ, ਅਨਫਰਟੀਲਾਈਜ਼ ਐੱਗ ਤੋਂ ਬਣਦੇ ਆ, ਇਟ ਇਜ਼ ਕਾਲਡ ਐਸ ਆਰਹੀਨੋਟੋਕੀ ਔਰ ਪਾਰਥੀਨੋਜੈਨੇਸਿਸ. ਆਰਹੈਨ ਮੀਨਸ ਮੇਲ, ਟੋਕੋਸ ਮੀਨਸ ਬਰਥ. ਇੱਥੇ ਸਪੈਸੀਫਿਕਲੀ ਆਰਹੀਨੋਟੋਕੀ ਕਿਉਂ ਕਿਹਾ? ਕਿਉਂਕਿ ਆਰਹੀਨੋਟੋਕ ਇਸ ਪ੍ਰੋਸੈਸ ਤੋਂ ਬਾਅਦ ਮੇਲ ਬਣੇਗਾ. ਮੇਲਸ ਆਰ ਹੈਪਲੋਇਡ, ਠੀਕ ਹੈ ਜੀ. ਫੀਮੇਲਸ ਜਿਹੜੀਆਂ ਨੇ ਉਹ ਫਰਟੀਲਾਈਜ਼ ਐੱਗ ਤੋਂ ਬਣਦੀਆਂ, ਦੈਟ ਇਜ਼ ਵਾਈ ਦੇ ਆਰ ਡਿਪਲੋਇਡ. ਸੋ ਟੋਟਲ ਹਨੀ ਬੀਜ਼ ਦੇ ਵਿੱਚ ਜਿਵੇਂ ਸਾਡੇ 'ਚ ਟੋਟਲ 46 ਕ੍ਰੋਮੋਸੋਮ ਹੁੰਦੇ ਆ, ਹਨੀ ਬੀਜ਼ 'ਚ 32 ਹੁੰਦੇ ਆ ਟੋਟਲ ਕ੍ਰੋਮੋਸੋਮ, ਮਤਲਬ 16 ਪੇਅਰ, ਠੀਕ ਹੈ ਜੀ. ਜੇ ਤਾਂ 16 ਪੇਅਰ ਨੇ, ਪੇਅਰ ਮੀਨਸ ਟੋਟਲ ਕਿੰਨੇ ਹੋ ਗਏ? 32. 2n ਇਜ਼ ਇਕੁਅਲ ਟੂ 32 ਤਾਂ ਡਿਪਲੋਇਡ ਹੈ. ਜੇ ਹਾਫ ਹੈ, ਟੋਟਲ ਇਕੱਲੇ 16 ਕ੍ਰੋਮੋਸੋਮ ਹੀ ਆ, ਤਾਂ ਕੰਡੀਸ਼ਨ ਇਜ਼ ਕਾਲਡ ਐਸ ਹੈਪਲੋਇਡ. ਓਕੇ, ਨੈਕਸਟ, ਸਾਡੇ ਕੋਲ ਹਨੀ ਬੀਜ਼ ਦੀਆਂ 3 ਕਾਸਟ ਹੁੰਦੀਆਂ ਸੀ. ਅੱਗੇ ਹੁਣ ਨੈਕਸਟ ਅਸੀਂ ਡਿਟੇਲ 'ਚ ਇਹਨੂੰ ਪੜਾਂਗੇ. ਇੱਕ ਛੋਟੀ ਜਿਹੀ ਚੀਜ਼ ਇੱਥੇ ਦੇਖ ਲਓ, ਜਿਹੜੀ ਫੀਮੇਲ ਹਨੀ ਬੀ ਉਹ 'ਚ ਟੋਟਲ ਕਿੰਨੇ ਕ੍ਰੋਮੋਸੋਮ ਨੇ? 32. ਮੇਲ ਹਨੀ ਬੀ 'ਚ 16. 32 ਕ੍ਰੋਮੋਸੋਮ ਫੀਮੇਲ 'ਚ ਉਹਦੀ ਕੀ ਹੋਏਗੀ? ਮਿਓਸਿਸ. ਮਿਓਸਿਸ ਹੋਣ ਤੋਂ ਬਾਅਦ 16-16 ਵਾਲੇ, ਜੇ ਮਿਓਸਿਸ 1 ਦੀ ਗੱਲ ਕਰਾਂ, 16-16 ਵਾਲੇ 2 ਐੱਗ ਜਾਂ ਓਵਾ ਬਣਨਗੇ, ਠੀਕ ਹੈ. ਜੇ ਮੈਂ ਮੇਲ ਦੀ ਗੱਲ ਕਰਾਂ ਤਾਂ 16 ਇਕੱਲੇ ਨੇ, ਤਾਂ ਮਿਓਸਿਸ ਤਾਂ ਹੋਣੀ ਨਹੀਂ, ਹਾਫ ਦਾ ਨੰਬਰ ਆਫ ਕ੍ਰੋਮੋਸੋਮ, ਨਹੀਂ ਤੇ ਰਹਿ ਜੂਗੇ. ਨੋ, ਮਾਈਟੋਸਿਸ ਹੁੰਦੀ ਮੇਲਸ ਦੇ ਕੇਸ 'ਚ. ਕੀ ਬਣਦੇ ਨੇ? ਸਪਰਮ. ਉਹ 'ਚ ਟੋਟਲ ਕਿੰਨੇ ਕ੍ਰੋਮੋਸੋਮ ਹੁੰਦੇ? 16. ਜੇ ਤਾਂ ਫਰਟੀਲਾਈਜੇਸ਼ਨ ਹੋਣੀ ਹੋਈ ਤਾਂ ਓਵਾ ਤੇ ਸਪਰਮ ਦੀ ਹੋ ਕੇ 16-16 32 ਬਣੇਗਾ, ਤਾਂ ਫੀਮੇਲ ਬਣੇਗੀ. ਅਗਰ ਕੋਈ ਐਸਾ ਓਵਾ ਜਿਹੜਾ ਬਿਨਾਂ ਫਰਟੀਲਾਈਜੇਸ਼ਨ ਤੋਂ ਡੈਵਲਪ ਕਰ ਜਾਏਗਾ, ਉਹ ਕੀ ਬਣੇਗਾ? ਮੇਲ. ਉਹ 'ਚ ਟੋਟਲ ਕਿੰਨੇ ਕ੍ਰੋਮੋਸੋਮ ਹੋਣਗੇ? 16. ਜੇ ਫੀਮੇਲ ਬਣਨੀ ਹੈ ਤਾਂ ਓਵਾ ਤੇ ਸਪਰਮ ਜੁੜ ਜਾਣਗੇ, ਫਰਟੀਲਾਈਜੇਸ਼ਨ ਹੋ ਜਾਏਗੀ ਤਾਂ ਫੀਮੇਲ ਬਣ ਜਾਏਗੀ. ਜੇ ਨਾ ਹੋਣੀ ਹੋਈ, ਮਤਲਬ ਆਹ ਕੁਛ ਓਵਾ ਐਸੇ ਹੈ ਜਿਹੜੇ ਫਰਟੀਲਾਈਜ਼ ਨਹੀਂ ਕਰਨਗੇ, ਉਹਨਾਂ ਤੋਂ ਕੀ ਬਣ ਜੂਗੇ? ਮੇਲ, ਪਾਰਥੀਨੋਜੈਨੇਸਿਸ, ਰਾਈਟ. ਸੋ ਨੈਕਸਟ ਅਸੀਂ ਹਨੀ ਬੀ ਦੀਆਂ 3 ਕਾਸਟ ਪੜਾਂਗੇ. ਇਹ ਆਲਰੇਡੀ ਅਸੀਂ 3rd ਯੂਨਿਟ 'ਚ ਵੀ ਪੜਿਆ ਸੀ, ਇੱਥੇ ਅਸੀਂ ਫਿਰ ਤੋਂ ਦੁਬਾਰਾ ਤੋਂ ਡਿਟੇਲ 'ਚ ਪੜ ਲੈਂਦੇ ਹਾਂ ਕਿ ਹਨੀ ਬੀਜ਼ ਜਿਹੜੀਆਂ, ਉਹ ਜਿਹੜੇ ਛੱਤਾ ਜਿਹੜਾ ਹੁੰਦਾ ਹਨੀ ਬੀਜ਼ ਜਿਨ੍ਹਾਂ 'ਚ ਰਹਿੰਦੇ, ਉਹਨੂੰ ਹਾਈਵ ਕਿਹਾ ਜਾਂਦਾ, ਠੀਕ ਹੈ ਜੀ ਸਟੂਡੈਂਟਸ. ਸੋ ਇੱਥੇ ਕੀ ਹੈ ਸਾਡੇ ਕੋਲ? 3 ਤਰ੍ਹਾਂ ਦੀਆਂ ਹਨੀ ਬੀਜ਼ ਹੁੰਦੀਆਂ ਨੇ, ਕੁਈਨਸ, ਵਰਕਰਸ ਐਂਡ ਡਰੋਨਸ. ਦੇਅਰ ਆਰ 3 ਟਾਈਪਸ ਆਫ ਹਨੀ ਬੀਜ਼. ਇਫ ਯੂ ਟਾਕ ਅਬਾਊਟ ਹਨੀ ਬੀਜ਼, ਵੀ ਹੈਵ 3, ਤੁਸੀਂ ਕਹਿ ਲਓ ਉਹਨਾਂ ਦੀਆਂ ਟਾਈਪਸ ਨੇ, ਕੈਟੇਗਰੀ ਨੇ. ਇੱਥੇ ਅਸੀਂ ਉਹਨਾਂ ਨੂੰ ਕਾਸਟਸ ਕਹਿੰਦੇ ਹਾਂ, ਠੀਕ ਹੈ ਜੀ. 3 ਕਾਸਟਸ ਆਫ ਹਨੀ ਬੀਜ਼ ਆਰ ਦੇਅਰ ਇਨ 1 ਹਾਈਵ. ਇੱਕ ਛੱਤੇ ਦੇ ਵਿੱਚ 3 ਤਰ੍ਹਾਂ ਦੀਆਂ, 3 ਕਾਸਟ ਆਫ ਹਨੀ ਬੀਜ਼ ਹੁੰਦੀਆਂ ਨੇ. ਸੋ ਪੜ੍ਹਦੇ ਆਪਾਂ, ਕੁਈਨ, ਵਰਕਰਸ ਐਂਡ ਡਰੋਨਸ. ਜਿਹੜੀ ਕੁਈਨ ਹੁੰਦੀ ਹੈ ਉਹ ਫੀਮੇਲ ਹੁੰਦੀ ਹੈ, ਨੰਬਰ 1. ਕੁਈਨ ਬੀ ਜਿਹੜੀ ਹੈ ਉਹਦੇ 'ਚ ਇੱਕ ਕਰੈਕਟਰ ਹੁੰਦਾ ਕਿ ਜਿਹੜੇ ਵਰਕਰ ਹੁੰਦੇ ਆ ਨਾ, ਕੁਈਨ ਵੀ ਫੀਮੇਲ ਹੈ, ਵਰਕਰ ਵੀ ਫੀਮੇਲ ਹੈ ਅਤੇ ਡਰੋਨ ਮੇਲ ਹੈ. ਇਹਦਾ ਮਤਲਬ ਸਪਰਮ ਕੌਣ ਪੈਦਾ ਕਰੇਗਾ? ਇਕੱਲੇ ਡਰੋਨ. ਵਰਕਰ ਨਹੀਂ ਕਰਨਗੇ ਕਿਉਂਕਿ ਵਰਕਰ ਤਾਂ ਫੀਮੇਲ ਹੈ. ਜਿਹੜੀ ਕੁਈਨ ਬੀ ਹੈ ਨਾ, ਉਹ ਜਿਹੜੇ ਡਰੋਨ ਸਪਰਮ ਪੈਦਾ ਕਰਦੇ ਉਹਨੂੰ ਕਲੈਕਟ ਕਰ ਲੈਂਦੀ ਹੈ ਤੇ ਉਹ ਇੱਕ ਸਟੋਰ ਕਰਦੀ ਇੱਕ ਔਰਗਨ 'ਚ, ਉਹਨੂੰ ਸੈਮੀਨਲ ਰਿਸੈਪਟੀਕਲ ਕਹਿੰਦੇ ਆ, ਠੀਕ ਹੈ ਜੀ. ਉਸ ਤੋਂ ਬਾਅਦ ਜਿਹੜੀ ਕੁਈਨ ਹੈ ਉਹ ਫਾਰਮੇਸ਼ਨ ਆਫ ਵਰਕਰ ਬੀ ਔਰ ਡਰੋਨ ਬੀ ਕਰਦੀ ਹੈ, ਡਿਪੈਂਡਸ ਅਪੋਨ ਦਾ ਜਿਹੜੇ, ਜਿੱਦਾਂ ਹੁਣ ਇੱਕ ਛੱਤਾ ਹੈ ਉਹਦੇ ਵਿੱਚ ਤਾਂ ਅਸੀਂ ਦੇਖਿਆ ਹੋਣਾ ਸੈਲਸ ਹੁੰਦੇ ਆ ਛੱਤੇ ਦੇ ਵਿੱਚ, ਇੱਦਾਂ ਛੋਟੇ ਛੋਟੇ ਨਾ ਸੈਲਸ ਹੁੰਦੇ, ਉਹਨੂੰ ਬਰੂਡ ਕਹਿੰਦੇ ਨੇ. ਸੋ ਜਿਹੜੀ ਬਰੂ, ਕੋਈ ਛੋਟਾ ਬਰੂਡ ਹੈ, ਕੋਈ ਵੱਡਾ ਬਰੂਡ ਹੈ, ਜੇ ਜਿਹੜੀ ਕੁਈਨ ਹੈ ਜੇ ਛੋਟੇ ਆਹਾਂ ਸੈੱਲ ਦੇ ਵਿੱਚ ਐਂਟਰ ਕਰੇਗੀ ਜਾਂ ਵੱਡੇ ਸੈੱਲ 'ਚ ਵਿਜ਼ਿਟ ਕਰੇਗੀ, ਉਸ ਚੀਜ਼ 'ਤੇ ਨਿਰਭਰ ਕਰੇਗਾ ਕਿ ਅੱਗੇ ਵਰਕਰ ਬਣੇਗਾ ਕਿ ਡਰੋਨ ਬਣੇਗਾ. ਜੇ ਤਾਂ ਰਾਣੀ ਜਿਹੜੀ ਫੀਮੇਲ ਹੈ ਉਹਨੇ ਸਮਾਲ ਵਾਲੇ ਸੈੱਲਸ ਦੇ ਵਿੱਚ, ਸਮਾਲ ਬਰੂਡ ਸੈੱਲ 'ਚ ਵਿਜ਼ਿਟ ਕੀਤਾ ਤਾਂ ਕੁਈਨ ਜਿਹੜੀ ਹੈ, ਜਿਹੜੇ ਉਹਨੇ ਸਪਰਮ ਸਟੋਰ ਕੀਤੇ ਸੀ ਉਹ ਐੱਗ ਦੇ ਨਾਲ ਰਿਲੀਜ਼ ਕਰਦੀ ਹੈ ਤਾਂ ਵਰਕਰ ਬਣ ਜਾਂਦੇ ਹੈ.
ਕਿਉਂਕਿ ਜਿਹੜੇ ਵਰਕਰ ਹੈ ਨਾ ਉਹ ਫੀਮੇਲਸ ਨੇ ਉਹ ਡਿਪਲੋਇਡ ਨੇ ਜੇ ਉਹ ਵੱਡੇ ਵੱਡੇ ਬਰੂਡ ਸੈੱਲ 'ਚ ਵਿਜ਼ਿਟ ਕੀਤੀ ਤਾਂ ਉਹ ਇਕੱਲੇ ਐੱਗ ਲੇ ਕਰਦੀ ਹੈ ਸਪਰਮ ਨਹੀਂ ਦਿੰਦੀ ਅਤੇ ਜੇ ਇਕੱਲੇ ਐੱਗ ਲੇ ਕਰੇਗੀ ਉਹ ਤੋਂ ਕੀ ਬਣਨਗੇ ਡਰੋਨਸ ਠੀਕ ਹੈ ਉਸ ਤੋਂ ਬਾਅਦ ਜੇ ਕੁਈਨ ਬਣਨੀ ਹੈ ਤਾਂ ਕੀ ਹੁੰਦਾ ਜਿਹੜੇ ਇਹ ਡਰੋਨਸ ਦੇ ਵਰਕਰ ਬਣ ਰਹੇ ਹੈ ਵਰਕਰ ਦੇ ਵਿੱਚੋਂ ਵਰਕਰ ਕਿਉਂਕਿ ਫੀਮੇਲਸ ਹੈ ਨਾ ਵਰਕਰ ਦੇ ਵਿੱਚੋਂ ਇੱਕ ਐਸੀ ਵਰਕਰ ਹੋਏਗੀ ਜਿਹਨੂੰ ਖਾਣਾ ਬੜਾ ਰੋਇਲ ਮਿਲੇਗਾ ਸ਼ਾਹੀ ਖਾਣਾ ਮਿਲੇਗਾ ਜਿਹਨੂੰ ਰੋਇਲ ਜੈਲੀ ਕਹਿੰਦੇ ਹੈ ਜੇ ਤਾਂ ਕਿਸੇ ਇੱਕ ਵਰਕਰ ਨੂੰ ਰੋਇਲ ਜੈਲੀ ਮਿਲ ਗਈ ਉਹਨੂੰ ਅੱਛੀ ਫੀਡ ਮਿਲ ਗਈ ਤਾਂ ਉਹ ਨੈਕਸਟ ਨਵੀਂ ਕੁਈਨ ਬਣਾ ਦੇਗੀ ਬਾਕੀ ਜਿਹਨਾਂ ਨੂੰ ਨੋਰਮਲ ਫੂਡ ਮਿਲੇਗਾ ਜਿਹਨੂੰ ਬ੍ਰੈਡ ਕਹਿੰਦੇ ਹੈ ਉਹ ਜਿਹੜੀ ਹੈ ਉਹ ਬਾਕੀ ਸਾਰੇ ਫਿਰ ਕੀ ਬਣ ਜਾਣਗੇ ਵਰਕਰਸ ਠੀਕ ਹੈ ਜੀ ਵਰਕਰਸ ਜਿਹੜੀਆਂ ਹੁੰਦੀਆਂ ਫੀਮੇਲ ਹੁੰਦੀਆਂ ਬਟ ਉਹ ਸਟੇਰਾਈਲ ਏ ਦੇ ਕੈਨੋਟ ਲੇ ਐੱਗ ਸਿਰਫ ਕੌਣ ਐੱਗ ਲੇ ਕਰ ਸਕਦੀ ਕੁਈਨ ਜਦਕਿ ਇਹ ਸਟੇਰਾਈ ਡਿਪਲੋਇਡ ਨੇ ਬਟ ਸਟੇਰਾਈਲ ਸਟੇਰਾਈਲ ਮੀਨ ਦੇ ਡੂ ਨੋਟ ਗਿਵ ਬਰਥ ਟੂ ਯੰਗ ਵਨ ਵਰਕਰ ਵਿਚਾਰਾ ਵਰਕਰ ਦਾ ਨਾਮ ਹੀ ਵਰਕਰ ਹੈ ਸਾਰੀਆਂ ਡਿਊਟੀਜ਼ ਕਾਫੀ ਡਿਊਟੀਜ਼ ਵਰਕਰ ਪਰਫੋਰਮ ਕਰਦੇ ਆ ਇਹ ਰਾਣੀ ਅਤੇ ਡਰੋਨਸ ਨੂੰ ਖਾਣਾ ਵੀ ਲਿਆ ਕੇ ਦਿੰਦੇ ਆ ਇਹ ਸਭ ਤੋਂ ਸਮਾਲੈਸਟ ਮੈਂਬਰ ਹੁੰਦੇ ਨੇ ਬਟ ਇਹ ਐੱਗ ਲੇ ਨਹੀਂ ਕਰਦੇ ਜਿਹੜੇ ਡਰੋਨਸ ਹੁੰਦੇ ਨੇ ਉਹ ਕੁਈਨਸ ਦੇ ਨਾਲ ਮੇਟ ਕਰਦੇ ਆ ਡਿਊਰਿੰਗ ਇੱਕ ਫਲਾਈਟ ਹੁੰਦੀ ਉਹਨੂੰ ਨਿਪਚੁਅਲ ਫਲਾਈਟ ਕਹਿੰਦੇ ਆ ਇਸ ਡਿਊਰਿੰਗ ਇਹ ਮੇਟਿੰਗ ਕਰਦੇ ਆ ਤਾਂ ਰਾਣੀ ਕੀ ਕਰਦੀ ਹੈ ਜਿਹੜੇ ਵੀ ਇਹ ਸਪਰਮ ਰਿਲੀਜ਼ ਕਰਦੀ ਹੈ ਆਪਣੀ ਸੈਮੀਨਲ ਰਿਸੈਪਟੀਕਲ 'ਚ ਸਟੋਰ ਕਰ ਲੈਂਦੀ ਹੈ ਡਰੋਨਸ ਦਾ ਨੰਬਰ ਬਹੁਤ ਜ਼ਿਆਦਾ ਨਹੀਂ ਹੁੰਦਾ ਸਭ ਤੋਂ ਜ਼ਿਆਦਾ ਕੌਣ ਹੁੰਦੇ ਆ ਵਰਕਰਸ ਠੀਕ ਹੈ ਜਿਹੜੇ ਇੰਨੇ ਸਪਰਮ ਪੈਦਾ ਕੀਤੇ ਉਹ ਮੇਟਿੰਗ ਦੇ ਟਾਈਮ ਕੁਈਨ ਨੇ ਆਪਣੇ ਸੈਮੀਨਲ ਰਿਸੈਪਟੀਕਲ 'ਚ ਸਟੋਰ ਕਰ ਲਏ ਹੁਣ ਕੁਈਨ ਦੀ ਮਰਜ਼ੀ ਹੈ ਕਿ ਉਹ ਕਿਹੜੇ ਸੈੱਲ ਦੇ ਵਿੱਚ ਜਾਏਗੀ ਜੇ ਤਾਂ ਉਹ ਐੱਗ ਦੇ ਨਾਲ ਨਾਲ ਸਪਰਮ ਰਿਲੀਜ਼ ਕਰੇਗੀ ਸਮਾਲਰ ਵਾਲਿਆਂ 'ਚ ਤਾਂ ਵਰਕਰ ਬਣਨਗੇ ਜੇ ਉਹ ਇਕੱਲੇ ਐੱਗ ਲੇ ਕਰੇਗੀ ਤਾਂ ਕੀ ਬਣੂਗੇ ਡਰੋਨਸ ਸੋ ਡਰੋਨਸ ਬਿਨਾਂ ਫਰਟੀਲਾਈਜੇਸ਼ਨ ਤੋਂ ਬਣਦੇ ਦੈਟ ਇਜ਼ ਵਾਈ ਉਹ ਇਕੱਲੇ ਐੱਗ ਲੇ ਕਰਦੀ ਹੈ ਤਾਂ ਜਿਹੜੇ ਜੇ ਐੱਗ ਦੇ ਨਾਲ ਸਪਰਮ ਵੀ ਲੇ ਕਰੇਗੀ ਫਿਰ ਕੀ ਬਣੇਗੀ ਫੀਮੇਲ ਵਰਕਰ ਠੀਕ ਹੈ ਤਾਂ ਜਿਹੜੇ ਵੀ ਨਿਊ ਜਨਰੇਸ਼ਨ ਬਣ ਰਹੀ ਹੈ ਉਹਦੇ ਵਿੱਚੋਂ ਜਿਹਨੂੰ ਰੋਇਲ ਜੈਲੀ ਮਿਲੇਗੀ ਜਿਹਨੂੰ ਬੀ ਮਿਲਕ ਕਹਿੰਦੇ ਆ ਉਹ ਇੱਕ ਰਾਣੀ ਬਣ ਜਾਏਗੀ ਸਿਰਫ ਇੱਕ ਹੀ ਰਾਣੀ ਹੁੰਦੀ ਹੈ ਇੱਕ ਹਾਈਵ ਦੇ ਵਿੱਚ ਅਤੇ ਬਾਕੀ ਜਿਹਨਾਂ ਨੂੰ ਨੋਰਮਲ ਫੂਡ ਮਿਲੇਗਾ ਦੇ ਆਲ ਵਿਲ ਡਿਵਲਪ ਇਨ ਟੂ ਵਰਕਰਸ ਐਂਡ ਡਰੋਨਸ ਜਾਂ ਵਰਕਰਸ ਹੀ ਕਹਿ ਲਓ ਡਰੋਨਸ ਦਾ ਤਾਂ ਕਿਉਂਕਿ ਕੰਸੈਪਟ ਹੀ ਅਲੱਗ ਹੈ ਰੋਇਲ ਜੈਲੀ ਹੁੰਦੀ ਕੀ ਹੈ ਜਿਹਨਾਂ ਨੂੰ ਸ਼ਾਹੀ ਖਾਣਾ ਮਿਲਦਾ ਕੁਈਨ ਨੂੰ ਮਿਕਸਚਰ ਆਫ ਵਾਟਰ ਸ਼ੂਗਰ ਪੋਲਨ ਗ੍ਰੇਨ ਸਪੈਸ਼ਲ ਤਰ੍ਹਾਂ ਦੇ ਸਪੈਸ਼ਲ ਤਰ੍ਹਾਂ ਦਾ ਪ੍ਰੋਟੀਨਿਸ਼ੀਅਸ ਫੂਡ ਹੈ ਇਹ 'ਚ ਫੈਟਸ ਅਤੇ ਵਾਈਟਾਮਿਨਸ ਵੀ ਪ੍ਰੈਜੈਂਟ ਹੁੰਦੇ ਨੇ ਠੀਕ ਹੈ ਸੋ ਦਿਸ ਵਾਜ਼ ਆਲ ਅਬਾਊਟ ਕਾਸਟਸ ਆਫ ਹਨੀਬੀਜ਼ ਐਂਡ ਇੱਥੇ ਅਸੀਂ ਫਿਨਿਸ਼ ਕਰਦੇ ਆਪਣਾ ਟੋਪਿਕ ਸੈਕਸ ਡਿਟਰਮੀਨੇਸ਼ਨ